ਬੱਚੇ ਨੂੰ ਚੰਗੀ ਤਰ੍ਹਾਂ ਡਕਾਰ ਆਉਣ ਨਾਲ ਦੁੱਧ ਪੀਣ ਬਾਅਦ ਬੱਚੇ ਨੂੰ ਹੋਣ ਵਾਲੀਆਂ ਦਿੱਕਤਾਂ ਅਤੇ ਤੁਹਾਡੇ ਬੱਚੇ ਨੂੰ ਉਲਟੀ ਤੇ ਖਤਰਨਾਕ ਹਾਲਾਤਾਂ ਜਿਵੇਂ ਕਿ ਸਾਹ ਲੈਣ ਵਿੱਚ ਪਰੇਸ਼ਾਨੀ ਜਾਂ ਗਲੇ ਵਿੱਚ ਕਿਸੇ ਚੀਜ਼ ਦਾ ਫਸਣਾ ਬੱਚੇ ਨੂੰ ਆਪਣੇ ਮੋਢੇ ਤੇ ਪਾਓ ਤੇ ਯਕੀਨੀ ਬਣਾਓ ਕਿ ਉਸ ਦੀਆਂ ਨੱਕ ਦੀਆਂ ਨਲੀਆਂ ਬੰਦ ਨਾ ਹੋਣ। ਹੁਣ ਬੱਚੇ ਦੀ ਪਿੱਠ ਨੂੰ ਕਮਰ ਤੋਂ ਗਰਦਨ ਤੱਕ ਆਰਾਮ ਨਾਲ ਸਹਿਲਾਓ। ਕੁਝ ਮਿੰਟਾਂ ਤੱਕ ਇਸ ਤਰ੍ਹਾਂ ਲਗਾਤਾਰ ਕਰੋ ਜਾਂ ਉਦੋਂ ਤੱਕ ਕਰੋ ਜਦ ਤੱਕ ਤੁਹਾਨੂੰ ਬੱਚੇ ਦੇ ਡਕਾਰ ਲੈਣ ਦੀ ਆਵਾਜ਼ ਨਹੀਂ ਆ ਜਾਂਦੀ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਬੱਚੇ ਨੂੰ ਆਰਾਮ ਦਾ ਅਹਿਸਾਸ ਹੋਵੇਗਾ, ਦੁੱਧ ਜ਼ਿਆਦਾ ਪੀਵੇਗਾ ਤੇ ਉਲਟੀ ਘੱਟ ਕਰੇਗਾ। ਜੇਕਰ ਦੁੱਧ ਪੀਂਦੇ ਸਮੇਂ ਬੱਚਾ ਰੋਵੇ, ਛਾਤੀ ਬਦਲਣ ਵੇਲੇ ਜਾਂ ਹਰ ਵਾਰ ਦੁੱਧ ਪਿਲਾਉਣ ਬਾਅਦ ਉਸ ਨੂੰ ਡਕਾਰ ਦਿਵਾਓ।